ਪਤਾ ਨਹੀਂ ਬੰਦ ਕੇ ਗਿਆ ਗੇਟ ਦਾ ਉਹ ਮੈਂ ਦੇਖ ਲਈ ਤੀ ਝਰੀਟ ਵੀ ਨਹੀਂ ਪਈ ਬਚ ਤਾਂ ਰਹੀ ਬਾਈ ਬਚ ਤਾਂ ਰਹੀ ਕਰਨਾ ਇਹਦਾ ਮਰ ਜੂ ਕੋਈ ਗੱਲ ਨਹੀਂ ਆਪਣਾ ਗੇਟ ਨਾ ਖਰਾਬ ਹੋ ਜੀ ਆਲੇ ਬਾਸ ਬੋਕਿਆ ਕਿਵੇਂ ਸੱਟ ਕੇ ਗਏ ਨੇ ਦੇਖ ਮੈਂ ਧਰਿਆ ਖਸਮਾ ਮਹ ਜਾਂਦੇ ਹੋ ਲੈ ਜਾਾਂਗੇ ਨਾਲ ਤੂੰ ਕੀ ਕਰ ਗਿਆ ਬਿੰਦ ਜੀ ਮੇਰਾ ਸਾਲਾ ਤੂੰ ਉਹਨਾਂ ਨਾਲ ਤਾਂ ਨਹੀਂ ਰਲ ਕੇ ਕਿਤੇ ਓਏ ਹੈ ਲੈ ਬੈਠ ਵੱਡੇ ਭਾਈ ਲਵਰਾਂ ਫੜਾਓ ਕੁਰਸੀ ਹਾਂ ਹੋ ਕੁਰਸੀ ਦੇ ਦੇ ਓਏ ਤੇ ਇੱਥੋਂ ਬਾਈ ਜਾ ਯਾਰ ਕੁਰਸੀ ਦੇ ਦੇ ਨਾ ਇਹ ਗਏ ਨੂੰ ਬੋਲ ਮਾਰ ਬੋਲ ਉਹਨਾਂ ਨੂੰ ਹਾਂ ਸੱਚ ਬੋਲ ਤਾਂ ਮਾਰ ਕਰ ਹੈ ਹੀ ਨਹੀਂ ਕੋਈ ਮੈਨੂੰ ਲੱਗਦਾ ਗੱਲ ਤਾਂ ਹੁਣ ਆਇਆ ਦੇਖੋ ਪਹਿਲਾਂ ਤਾਂ ਇਹ ਗੱਲ ਹੈ ਕਿ ਸੀ ਲਾਗ ਡਾਟ ਦੀ ਠੀਕ ਹੈ ਕਦੇ ਆਪਾਂ ਉਹਨਾਂ ਨੂੰ ਗਾਲਾਂ ਕੱਢੇ ਕਦੇ ਆਪਾਂ ਨੂੰ ਉਹ ਕੱਢ ਗਏ ਹੁਣ ਤਾਂ ਮੇਰਾ ਸਾਲਾ ਬੰਦਾ ਮਰੂ ਇਹ ਸਹੀ ਗੱਲ ਹੈ ਚਾਹੀਦੀ ਤਾਂ ਕੋਈ ਆਪਣਾ ਮਰ ਜੇ ਚਾਹੇ ਆ ਮਰ ਜੇ ਚਾਹੀਦੀ ਇਹ ਮਰ ਜੇ ਲੜਾਈ ਨੂੰ ਤਾਂ ਸ਼ੇਰ ਮਾਰ ਕੇ ਨਹੀਂ ਹੈ ਮੇਰਾ ਸਾਲਾ ਜੀ ਨਹੀਂ ਹੈਗਾ ਮੇਰੇ ਇੱਕ ਨਹੀਂ ਕਰਤੀ ਉਂਗਲਾ ਕਿਹ ਮਰੂਗਾ ਪੰਗੇ ਤੂੰ ਛੇੜਦਾ ਉਹ ਡੂੜ ਹੱਡਾ ਉਰੇ ਦੇਖ ਲੈ ਗਾਲਾਂ ਕੱਢ ਗਿਆ ਉਦੋਂ ਕੋਈ ਛੋਟੇ ਜਿਹਾ ਮਰ ਜਾਂਦਾ ਉਦੋਂ ਕੋਈ ਬੋਲਦਾ ਉਹ ਤਾਂ ਤੁਸੀਂ ਲੈਤਾ ਸਵਾਦ ਹੈ ਹੁਣ ਬੋਲੋ ਤੂੰ ਐਂ ਕਰ ਜਵਾਕ ਨੂੰ ਮਾਰ ਲਾ ਹੱਕ ਜੇ ਘਰੇ ਹੈਗਾ ਕੋਈ ਉਹ ਸੰਦੀਪ ਨਸੀਬ ਇੱਥੇ ਲੜ ਲੜ ਮਰ ਜਾਂਗੇ ਅਸੀਂ ਬਸ ਤੈਨੂੰ ਤਾਂ ਹੁਣ ਮੈਂ ਗੱਲ ਦੱਸਦੀ ਰਾਮਿਆ ਠੀਕ ਆ ਬੰਦਾ ਤਾਂ ਮਰੂ ਹਾਂ ਐਂ ਨਹੀਂ ਇਹ ਕੰਮ ਹੋਣਾ ਮਰੂ ਇੱਕ ਜਣਾ ਮਰੂ ਹਾਂ ਆ ਗਏ ਪਹੁੰਚ ਗਈ ਮਹਾਨਤਾ ਪਹੁੰਚ ਗਈ ਹੋਰ ਮੱਲਾ ਠੀਕ ਹੈ ਤੈਨੂੰ ਕਸਰਾ ਜੇ ਹੁਜਾਂ ਦੀ ਦੁਬਾਰੇ ਆ ਗਿਆ ਖਾਣ ਨਾ ਪਹਿਲਾਂ ਨਹੀਂ ਗੱਲ ਸਮਝਾਈ ਕੋਈ ਨਾ ਬਾਈ ਆ ਓਏ ਪਹਿਲਾਂ ਕੱਟ ਲੱਗਿਆ ਹੋਣਗੀਆਂ ਪਹਿਲਾਂ ਕਸਰ ਰਹਿ ਗਈ ਹੁਣ ਲਾ ਦਨੇ ਆ ਹੁਣ ਹੱਥ ਲਾ ਤੂੰ ਬਾਈ ਹੁੰਦੇ ਆ ਹੱਥ ਲਾ ਤੇਰੀ ਮਾਂ ਕਿੱਥੇ ਆ ਤੈ ਮਾਂ ਤੋਂ ਕੀ ਲੈਣਾ ਯਾਰ ਤੂੰ ਆਇਆ ਕਿੱਥੋਂ ਐ ਲੈ ਕਿਵੇਂ ਬੋਲਦਾ ਉਹ ਕਰਨਾ ਰੋਏ ਬੈਠਾ ਖੜਾ ਦੇਖ ਲਿਆ ਘਰ ਬੋਲੀ ਨਾ ਕਿਆ ਬਰ ਕਿਆ ਬਰਾ ਕਿੱਡੇ ਗੱਲਾਂ ਹੋ ਗਈਆਂ ਕਿੱਡਿਆ ਕੀ ਹੋ ਗਿਆ ਜੀਤੋ ਨੂੰ ਫੋਨ ਲਾ ਕਿਸੇ ਨੂੰ ਕੁਛ ਨੀ ਹੋਇਆ ਯਾਰ ਕਿਹਨੂੰ ਫੋਨ ਲਾ ਕੇ ਕੀ ਕਰਨਾ ਗਾ ਬਾਲਾ ਨਾ ਬੋਲੀ ਚੱਲ ਓਏ ਢੂਹੀ ਤੋੜ ਦੂੰਗਾ ਮਾਰ ਕੇ ਡਾਂਗ ਤੂੰ ਹੀ ਉਹਨਾਂ ਹੀ ਤੋੜਨ ਦਾ ਆ ਗਈ ਤੀਏ ਤੋੜਨ ਜਾਵਾਂਗੇ ਜਾਂਦੇ ਆ ਤੂੰ ਤਾਂ ਰਹਿਣ ਦਿਆ ਕਰ ਸੱਚੇ ਤੂੰ ਤਾਂ ਰਹਿਣ ਦਿਆ ਕਰ ਮੈਂ ਤੈਨੂੰ ਦੱਸਦੀ ਹਾਂ ਮਨ ਤੂੰ ਹੀ ਚੀੜਾ ਜਾਂਦੀ ਮੈਥੋਂ ਤੇਰੀ ਤੂੰ ਹੀ ਤੇਰੀ ਮੈਂ ਲਾ ਰੱਖਿਆ ਫੋਨ ਲਾ ਰੱਖਿਆ ਮੈਂ ਚੁੱਪ ਕਰ ਜੋ ਸਾਬ ਦਾ ਗੱਲ ਕਰਦਾ ਹੁੰਦਾ ਹਾਂ ਜੀ ਤੋ ਕਰਨਾਲ ਬੋਲਦਾ ਮੈਂ ਆ ਲੋੜ ਕਾਦੇ ਲੋੜ ਤਾਂ ਇੱਥੇ ਤਾਂ ਕੀ ਕੁਸ ਹੋ ਗਿਆ ਹੈ ਉਹ ਦੇਖ ਲੈ ਬੰਤ ਹੁਣ ਵੱਡੀ ਨੂੰ ਲੈ ਕੇ ਆ ਗਿਆ ਉਰੇ ਉਰੇ ਇੱਥੇ ਨਾਲ ਤਾਂ ਸੰਦੀਪ ਨੂੰ ਕੁੱਟ ਗਏ ਉਹ ਹੈ ਨਾਲੇ ਇੱਥੇ ਭਾਈ ਨੁਕਸਾਨ ਕਰ ਗਏ ਗੱਡੀ ਭੰਨ ਕੇ ਸਾਡੀ ਗੱਗੇ ਵਾਲੀ ਗੱਡੀ ਸੀ ਉਹ ਮੈਨੂੰ ਕੁੱਟ ਕੇ ਯਾਰ ਮੈਨੇ ਗੱਲ ਖਰਾਬੜੀ ਯਾਰ ਸਲਿਆ ਪਾਲਣ ਦੇ ਬੇਰਬਾ ਮੈਨੂੰ ਕੌਣ ਕੁੱਟ ਕੇ ਰਿਹਾ ਇੱਥੋਂ ਚੁੱਪ ਨਹੀਂ ਹੋ ਜਾਂਦਾ ਉਹ ਮੈਂ ਤਾਂ ਆਪ ਕੁੱਟ ਕੇ ਤੋੜਨੇ ਜਿੱਤੋ ਮੇਰੀ ਗੱਲ ਸੁਣ ਲੈ ਜਦਾਂ ਤੂੰ ਉਰੇ ਆਇਆ ਨਹੀਂ ਅਸੀਂ ਤੇਰੇ ਕੋਲ ਆਉਣੇ ਆਗੇ ਹੈ ਅਸੀਂ ਤਾਂ ਭਾਈ ਜਾਣਦੇ ਹਾਂ ਹੁਣ ਤਾਂ ਬੰਦਾ ਇੱਕ ਮਰੂ ਸਾਡੇ ਚ ਤਾਂ ਕਹਿੰਦੀ ਉਹ ਸਾਨੂੰ ਮਾਰ ਦੇਣ ਚਾਹੀਦੀ ਅਸੀਂ ਉਹਨਾਂ ਨੂੰ ਮਾਰ ਦਈਏ ਗੱਲ ਤਾਂ ਬਸ ਇੱਥੇ ਮੁੱਕੂਗੀ ਹੁਣ ਨਹੀਂ ਕੋਈ ਨਹੀਂ ਮਰਦਾ ਫੋਨ ਕੱਟ ਦੇ ਅਸੀਂ ਜਾਣਦੇ ਆ ਬਸ ਤੂੰ ਆ ਜਾ ਉਰੇ ਉਰੇ ਆ ਜਾ ਤੂੰ ਹਾਂ ਓਏ ਮੇਰਾ ਸਲਾ ਚੀੜਾ ਇਹ ਬਾਈ ਜਾਨ ਕੁੱਟ ਠੀਕ ਆ ਮੈਂ ਕੱਟ ਦੇ ਓਏ ਜੀਤੋ ਆਉਂਦੀ ਆ ਉਰੇ ਆਉਂਦੀ ਆ ਹਾਂ ਨਾ ਐਂ ਕਰ ਓਏ ਉਰੇ ਕੀ ਕਰਾਉਣਾ ਜੀਤੋ ਓਰੇ ਕੱਟ ਜਲੂਸ ਨਿਕਲ ਆ ਗਏ ਤੂੰ ਨੂੰ ਕੁੜੀ ਨੂੰ ਕਹਿ ਚਾਹ ਚੂ ਬਣਾ ਕੇ ਰੱਖੇ ਅਸੀਂ ਮੜਾ ਜਾ ਹੁੰਨਿਆ ਕਾਇਮ ਐ ਇਥੇ ਨੇ ਜਾ ਤੂੰ ਜਾ ਕਾਇਮ ਹੋ ਕੇ ਕੀ ਕਰੋਗੇ ਓਏ ਅਸੀਂ ਕੁਝ ਕਰੀਏ ਯਾਰ ਤੂੰ ਕੰਮ ਕਰ ਆਪਦਾ ਜਿਹੜਾ ਤੈਨੂੰ ਕਹਿੰਦੇ ਆ ਮੈਂ ਪਹਿਲਾਂ ਝੀਪੀ ਗਿਆ ਗੱਲ ਟਕਾ ਲਓ ਫਿਰ ਗੱਲ ਟਕਾ ਲਓ ਮੈਂ ਤੁਹਾਨੂੰ ਦੱਸਦਾ ਗੱਲਾਂ ਤਾਂ ਹੁਣ ਕਾਹੀ ਟਿਕਣਗੀਆਂ ਇੱਕ ਅੱਧੇ ਨੂੰ ਮਾਰ ਕੇ ਜਾ ਓਏ ਹਨ ਕਿੱਥੇ ਇੱਥੇ ਡੱਕਰੇ ਪਾਲੀ ਦੋ ਇੱਥੇ ਕੌਲੇ ਥੱਲੇ ਧਰੇ ਨੂੰ ਤਾਂ ਕੇ ਪਾਉਣਾ ਜੀਤੋ ਨੂੰ ਆ ਜਾਣ ਦੇ ਹੁਣ ਤੁਸੀਂ ਬੋਲੋ ਟਿਕਟ ਨਾ ਲਗਾ ਹੁਣ ਬੈਰੀ ਦੀ ਹੁਣ ਕਿ ਤੂੰ ਦੇਖੀ ਚੱਲ ਬਣਦਾ ਕੀ ਓਏ ਜੀਤੋ ਨੂੰ ਆ ਜਾਣ ਦੋ ਮਹਾਂ ਨਾ ਬੋਲੋ ਤੁਸੀਂ ਯਾਰ ਮੇਰਾ ਸਾਲਾ ਤੂੰ ਐ ਹਿਸਾਬ ਲਾ ਲਾ ਹੈ ਮੈਂ ਬਥੇਰਾ ਟਲ ਕੇ ਰਹਿਣਾ
ਪਰ ਹਾੜੀ ਸੌਣੀ ਠਾਣੇ ਜਾਏ ਬਿਨਾ ਗੱਲ ਬਣਦੀ ਨਹੀਂ ਓਏ ਹੋਣੀ ਜਾਣਾ ਪੈਂਦਾ ਬਈ ਹੋਣੀ ਕਾਹਨੂੰ ਟਲਦੀ ਹੈ ਹੁਣੀ ਨਹੀਂ ਟਲਦੀ ਹੈ ਆਪਣੇ ਤਾਂ ਪਹਿਲੀ ਲਿਖੇ ਪਏ ਹੁੰਦੇ ਨੇ ਵੀ ਇਹਨਾਂ ਦਾ ਦੋ ਕਿਲੇ ਤਾਂ ਠਾਣੇ 'ਚ ਜਾਣਗੇ ਹੋਰ ਬਦਮਾਸ਼ ਹੈ ਨਾ ਪੀੜੀ ਬਦਮਾਸ਼ਾਂ ਦੀ ਇਹਨੂੰ ਚੁੱਪ ਕਰਾ ਲੈ ਪਹਿਲਾਂ ਇਹ ਮਰੂਬੰਤ ਤੋਂ ਮੈਥੋਂ ਚੱਲ ਕੋਈ ਨਾ ਕੋਈ ਇੱਕ ਆ ਚੌਰਾ ਇਹਨੇ ਲਾ ਰੱਖਿਆ ਸ਼ਰਮ ਬੈ ਉੱਠ ਖੜ ਕੋਈ ਕੰਮ ਧੰਦੇ ਨੂੰ ਹੱਥ ਪਾਲਾ ਉਹ ਕਰਨੈਲ ਦਾ ਫੋਨ ਆਇਆ ਸੀ ਮੈਨੂੰ ਉਹ ਕੀ ਹੋ ਗਿਆ ਹੁਣ ਉਹ ਵੱਡੀ ਬਾਗੀ ਹੋਣੀ ਚੌਰੀ ਉੱਥੇ ਜਾ ਕੇ ਪੁਆੜਾ ਪਾਤਾ ਬੰਤ ਨੂੰ ਲੈ ਕੇ ਉੱਥੇ ਜਾ ਕੇ ਗਾਲਾਂ ਗੂਲਾਂ ਕੱਢਿਆ ਹੀ ਨਾਲੇ ਸੰਦੀਪ ਨੂੰ ਕੁੱਟਿਆ ਹੀ ਹੁਣ ਕਰਨੈਲ ਦਾ ਫੋਨ ਆਇਆ ਕਹਿੰਦਾ ਮੇਰੇ ਘਰੇ ਜਲੂਸ ਕੱਢ ਕੇ ਗਾਇਆ ਮੈਂ ਤਾਂ ਵੱਡੂ ਹੈ ਜੇ ਕੋਈ ਹੀਮ ਕੀਮ ਹੋ ਗਈ ਤੇ ਮੈਨੂੰ ਤਾਂ ਦੋਨੇ ਪਾਸੇ ਹੋਣਾ ਪਊਗਾ ਰੋਜ਼ ਦਾ ਕੰਮ ਹੋ ਗਿਆ ਆਪਦੇ ਵੀ ਕੰਮ ਛੜਾ ਰੱਖੇ ਨੇ ਮੈਂ ਤਾਂ ਬਹੁਤ ਔਖੀ ਹੋਈ ਪੰਜਾ ਇੱਕ ਤਾਂ ਪਿਆ ਕਿਆ ਕਰਨੀ ਔਖੀ ਇੱਕ ਕੰਜਰਾ ਤੇਰੇ ਕਰਨੀ ਔਖੀ ਹੋਈ ਤੇਰੇ ਮੂੰਹ ਤੇ ਮਰੂੰ ਮੈਂ ਤੈਨੂੰ ਕੀ ਕਹਿਣਾਗਾ ਤੂੰ ਕੀ ਕਹਿਣਾ ਮੈਂ ਤਾਂ ਤੈਨੂੰ ਆਏ ਕਹਿੰਦੀ ਉੱਠ ਚੱਲ ਆਇਆ ਚੱਲ ਗਏ ਆ ਜਾ ਚੱਲ ਫਿਰ ਆ ਕਰ ਰੋਟੀ ਲਿਆ ਰੋਟੀ ਖਾ ਕੇ ਤੈਨੂੰ ਮੈਂ ਕਿਤੇ ਹੋਰ ਨਾ ਨਾਲ ਖਵਾ ਦਾ ਕਬੀਆ ਮੇਰੇ ਤਾਂ ਚੁੱਕ ਸੁੱਟਿਆ ਪਿਆ ਜਦੋਂ ਦਾ ਫੋਨ ਆਇਆ ਮੈਨੂੰ ਮੁੰਡੇ ਦਾ ਚੰਗਾ ਫਿਰ ਠੰਡ ਜੀ ਲੱਗੂ ਕੋਟ ਲਿਆ ਦੇ ਮੈਂ ਤੇਰੇ ਕਿਤੇ ਹੋਰ ਨਾ ਰੇਨ ਕੋਟ ਪਵਾ ਦਾ ਇੱਥੇ ਚੱਲ ਚੱਲ ਫਿਰ ਚੁ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਭਾਈ ਸਾ ਟੱਕਾ ਹੈਗਾ ਕਿ ਨਾ ਕਿਤੇ ਉੱਥੇ ਦਾਖਲ ਕਰ ਲੈ ਹੁਣ ਫਰੂਟ ਫਰਾਟ ਲਿਜਾਣੇ ਪੈਣਗੇ ਹੋਏਗਾ ਤਾਂ ਮੈਂ ਬੈਂਕ ਚੋਂ ਕਢਾ ਲੂੰਗਾ ਤੂੰ ਚੱਲ ਹਾਂ ਆ ਜਾ ਚੱਲ ਗਏ ਕਾਪੀ ਚੱਕ ਲਈ ਖਾਤੇ ਵਾਲੀ ਕੋਈ ਗੱਲ ਨਹੀਂ ਬਥੇਰਾ ਨਾ ਚੱਲਦਾ ਹੈ ਚੱਲਦਾ ਤੇਰਾ ਨਾ ਆ ਜਾ ਚੱਲ ਗਏ ਉਹ ਮੈਨੇਜਰ ਤਾਂ ਮੇਰਾ ਆੜੀ ਆ ਹੀ ਦੇ ਦੂਗਾ ਮੈਨੂੰ ਤਾਂ ਫਿਕਰ ਹੋਈ ਪਈ ਆ ਜੇ ਵੱਡੀ ਟੁੱਕੀ ਹੋ ਗਈ ਮੈਂ ਕਿੱਧਰ ਜਾਉਂ ਮੈਂ ਤਾਂ ਉਹੀ ਨੇ ਓਏ ਆ ਜਾ ਕਿਉਂ ਰੰਮੀ ਜੰਨੀ ਆ ਆ ਰੇੜੀ ਲਾਉਣੀ ਤੀ ਅੰਦਰ ਮੈਂ ਰੇੜੀ ਨੂੰ ਕਿਧਰੇ ਨਹੀਂ ਕੋਈ ਚੱਕਦਾ ਹੈਗਾ ਤੂੰ ਤੁਰਪਾ ਹੈ ਉਹਨਾਂ ਦਾ ਰੇੜਾ ਬਣਿਆ ਪਿਆ ਤੈਨੂੰ ਰੇੜੀਆਂ ਦੀ ਫਿਕਰ ਹੋਈ ਪਈ ਆ ਮੈਨੂੰ ਐ ਲੱਗਦਾ ਮੈਂ ਤੋਂ ਦੋ ਏ ਕੁੱਟਣਗੇ ਐ ਕਿ ਮੈਂ ਕੁੱਟਣ ਗਿਆ ਹੱਥੀ ਲਾਦੀ ਤੂੰ ਮੈਂ ਤਾਂ ਆਪੀ ਸਮਝਾ ਦੂੰ ਉਹਨਾਂ ਨੂੰ ਵੱਡੀ ਨੂੰ ਨਹੀਂ ਚੌਰੀ ਨੂੰ ਸ਼ਰਮ ਆਉਂਦੀ ਤੀਜੇ ਦਿਨੋਂ ਜਲੂਸ ਕਢਾ ਜਾਂਦੀ ਆ ਉਹਨਾਂ ਦਾ ਹੈਗਾ ਹੈਗਾ ਆ ਜਾ ਆ ਜਾ ਗਦਾ ਗਦ ਖੜਾ ਮੋਟਰਸਾਈਕਲ ਆ ਖੜੇ ਨੇ ਆ ਖੜੇ ਥਾਰ ਦੇ ਤਾਰ ਸਤਿ ਸ੍ਰੀ ਅਕਾਲ ਬਾਈ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਾਈ ਚੁੱਪ ਕਰਕੇ ਬਹਿ ਜਾ ਮੈਂ ਆਪਦੇ ਭਾਈ ਨਾਲ ਗੱਲ ਕਰ ਸਿੱਧਾ ਚੱਲ ਚੱਲ ਦੇਖ ਲਿਆ ਕੁਛ ਨੀ ਬੱਟੀ ਦਾ ਦੇਖ ਲਿਆ ਸਿੱਧਾ ਚੱਲ ਚੱਲ ਕੋਈ ਨਾ ਬਲੱਡ ਨਾ ਵਧਾ ਮੈਨੂੰ ਪਤਾ ਤੇਰਾ ਖੂਨ ਭੈੜਾ ਤੂੰ ਨਾ ਬੋਲ ਚੁੱਪ ਕਰ ਕੋਈ ਗੱਲ ਨੀ ਮੈਂ ਆਪੀ ਸਮਝਾ ਦੂੰ ਕੀ ਕਰਦਾ ਤੂੰ ਕਈ ਵਾਰ ਸੰਤ ਵੀ ਨਹੀਂ ਮੁੜਦਾ ਹੁੰਦਾ ਇਹ ਜਿਹੇ ਕੰਮਾਂ 'ਚ ਮਹਾ ਪੀ ਲਾ ਆ ਤਾਂ ਤਾਂ ਇੱਥੇ ਬੈ ਕਰਮ ਨਾ ਹੋ ਜੇ ਮੈਂ ਬਾਟ ਖਾਸ ਰਿਆ ਸੜਾ ਤੂੜੀ ਵਾਲੀ ਤੇ ਲਾਉਣਾ ਹੈ ਕੁੱਟਦਾ ਬੰਦਾ ਜਾਣਾ ਕਰਨੈਲ ਮੰਨੀ ਦੀ ਹੁੰਦੀ ਆ ਬਹਿ ਜਾ ਮੈਂ ਜਿੱਤੋ ਮੇਰੀ ਗੱਲ ਸੁਣ ਲੈ ਮੈਂ ਅੱਜ ਤੱਕ ਕਿਸੇ ਭੈਣ ਭਰਾ ਦੀ ਨਹੀਂ ਮੋੜੀ ਠੀਕ ਹੈ ਪਰ ਮੈਂ ਅੱਜ ਨਹੀਂ ਰੋਕਦਾ ਅੱਜ ਤਾਂ ਇੱਕ ਪਾਸਾ ਹੋ ਕੇ ਆਊਗਾ ਅੱਜ ਨਹੀਂ ਅੱਜ ਨਾ ਤੂੰ ਮੈਨੂੰ ਰੋਕ ਜਿੱਤੋ ਕਰਨੈਲ ਮੰਨੀ ਦੀ ਹੁੰਦੀ ਆ ਬਾਈ ਤੇਰਾ ਬਲੱਡ ਭੈੜਾ ਹੀ ਨਹੀਂ ਬੰਤ ਚ ਤਿਆਰ ਤਾਂ ਸਾਹਨੇ ਜੋ ਉਹਨੂੰ ਕੁਝ ਹੋ ਗਿਆ ਤਾਂ ਵੀ ਮਰ ਗਈ ਜੇ ਤੈਨੂੰ ਕੁਝ ਹੋ ਗਿਆ ਤਾਂ ਵੀ ਮੈਂ ਤਾਂ ਮਰਿਆ ਪਿਆ ਜਿੱਤੋ ਮੈਂ ਤਾਂ ਮਰਿਆ ਪਿਆ ਮੇਰੇ ਘਰੇ ਆ ਕੇ ਬੈਰੀ ਲਲਕਾਰ ਜੇ ਮੈਂ ਤਾਂ ਪੀ ਮਰ ਗਿਆ ਸਤਿ ਸ੍ਰੀ ਅਕਾਲ ਪੁੱਤ ਹੋਰ ਠੀਕ ਆ ਕੀ ਗੱਲ ਹੋਈ ਕਿੱਧਰ ਆ ਮੇਰੇ ਨਾਲ ਗੱਲਾਂ ਨਾ ਮਾਰ ਇੰਨਾ ਟਾਈਮ ਨਹੀਂ ਹੈਗਾ ਬਾਈ ਤੂੰ ਬੈਠੋ ਪਵਾੜੇ ਦੀ ਜੜ ਤਾਂ ਮਰਨਾ ਹੈਗਾ ਹਾਂ ਮੇਰੀ ਗੱਲ ਸੁਣ ਦੇਖ ਤੂੰ ਬੱਚੇ ਨਾਲ ਲੜਾਈ ਦੀ ਠੀਕ ਹੈ ਕੱਲ ਨੂੰ 19-21 ਹੋ ਗਈ ਦੇਖ ਹੈ ਅਗਲਾ ਇਹ ਕਹੂਗਾ ਵੀ ਦੇਖ ਲੈ ਕੁੜੀਆਂ ਨੇ ਭਾਈ ਲੜਾਤੀ ਠੀਕ ਹੈ ਮੈਂ ਕਾਹਨੂੰ ਲੜਾਉਣੀ ਆ ਸੋਨੂੰ ਮੈਂ ਕਾਹਨੂੰ ਲੜਾਉਣੀ ਆ ਕੋਟੋਂਗੇ ਤੋਏ ਛੋੜਾ ਰੋਜ਼ ਦੇ ਕੰਮ ਹੋਗਾ ਯਾਰ ਗੱਲ ਨਹੀਂ ਬਾਤ ਨਹੀਂ ਮੇਰੀ ਗੱਲ ਸੁਣ ਲੈ ਰੋਏ ਰੋਏ ਦਾ ਕੰਮ ਅੱਜ ਨਮੇੜਾਂਗੇ ਅੱਜ ਤਾਂ ਬੰਦਾ ਮਰੂ ਤੈਨੂੰ ਮੈਂ ਦੱਸਦਾ ਹਾਂ ਸੰਦੀਪ ਤੇਰੇ ਬਾਪੇ ਨੂੰ ਕਹੇ ਮੈਂ ਜਾਣ ਨਹੀਂ ਦਿੰਦਾ ਤੇਰੇ ਬਾਪੇ ਨੂੰ ਕਹੇ ਹਾਂ ਆਪਾਂ ਨਮੇੜਾ ਹੀ ਕਰਾਵਾਂਗੇ ਲੜਨ ਨਹੀਂ ਮੈਂ ਦਿੰਦਾ ਦੇਖ ਤੂੰ ਬਾਈ ਨੇ ਪਾਣੀ ਤਾਂ ਨਹੀਂ ਪਿਆ ਸੰਦੀਪ ਐ ਨਹੀਂ ਕਰਦੇ ਹੁੰਦੇ ਪੁੱਤ ਕਿੱਦਾਂ ਸੰਦੀਪ ਐ ਨਹੀਂ ਕਰਦੇ ਹੁੰਦੇ ਰਾਮੇ ਚੜਿਆ ਚੜਿਆ ਥੱਕ ਦੇ
ਮੇਰੀ ਜਾਨ ਪਹਿਚਾਨਤੀ ਹੱਥ ਦੇ ਤਾਂ ਮੈਂ ਮੁੰਡੇ ਲੈ ਆਏ ਹੈ ਆ ਬੈਠੀ ਇਧਰ ਬੈਠੀ ਦੇਖ ਲੈ ਸ਼ੁਕਰੀ ਪਤਾ ਤਾਂ ਲੱਗ ਗਿਆ ਹੋਊ ਇਹਨੂੰ ਹੋਰ ਲੈ ਪਤਾ ਲੱਗੇ ਬਣਾ ਕਿਤੇ ਲਾ ਨਾ ਇੰਨਾ ਟਾਈਮ ਕਿੱਥੇ ਲਾਏ ਕਿਹੜੇ ਬੇੜਿਆਂ ਦੇ ਗਏ ਹੋਏ ਹੋ ਤੁਸੀਂ ਟਾਈਮ ਤਾਂ ਲੱਗੂਗੀ ਹੁਣ ਜਦੋਂ ਇਹੋ ਜਿਹੇ ਹਮਲੇ 'ਚ ਜਾਂਦੇ ਹਾਂ ਅਸੀਂ ਊਈ ਤਾਂ ਨਹੀਂ ਕੋਈ ਚੰਦ ਚਾੜੇ ਉੱਥੇ ਜਾ ਕੇ ਨਾ ਤੂੰ ਪਹਿਲਾਂ ਐਂ ਤਾਂ ਪੁੱਛ ਲੈ ਵੀ ਤੈਨੂੰ ਤਾਂ ਨਹੀਂ ਕੁਝ ਹੋਇਆ ਹੈ ਇਹ ਤਾਂ ਆਪਦੇ ਆਦਮੀ ਦੇ ਜੰਮੀ ਫਿਕਰ ਨਹੀਂ ਹੈਗੀ ਦੇਖ ਲੈ ਸਹੀ ਸਲਾਮਤ ਤਾਂ ਹੈਗਾ ਇਹਨੂੰ ਕੀ ਹੋਇਆ ਜਹਿਆ ਗਿਆ ਤੇ ਉਹੀ ਜੀ ਆ ਗਿਆ ਜੇ ਟੈਨਸ਼ਨ ਹੋਵੇ ਗੱਲਾਂ ਕਾਣੂ ਹੁਣ ਭੈਣੇ ਪੰਗੇ ਤਾਂ ਤੂੰ ਲੈਣਾ ਜਾ ਕੇ ਟੈਨਸ਼ਨਾ ਮੈਂ ਲਵਾਂ ਆਪ ਨੂੰ ਨਹੀਂ ਤੈਨੂੰ ਦਿੰਦਾ ਹੈਗਾ ਮੇਰੀ ਗੱਲ ਸੁਣ ਪ੍ਰੀਤੋ ਜਿੱਦਣ ਦੀ ਤੂੰ ਆਈਆਂ ਨਾ ਮੇਰਾ ਪਾਈ ਤਾਂ ਜੰਮੀ ਥੱਲੇ ਦੱਬ ਰੱਖਿਆ ਤਾ ਨਾ ਦੱਬਣ ਨੂੰ ਮੈਂ ਕਿਹੜਾ ਸਮਿੰਟਾਂ ਵੀ ਥੱਲੇ ਦੱਬਤਾ ਜਾਂ ਮੈਂ ਕੋਈ ਪੱਥਰਾ ਇਹ ਤਾਂ ਸ਼ੁਰੂ ਦੀ ਦੱਬਿਆ ਦਵਾਇਆ ਜਿੱਦੇ ਦੀ ਮੈਂ ਤਾਂ ਇਹ ਕੁਛ ਦੇਖ ਲਿਆ ਹਾਂ ਨਾ ਕੀ ਗੱਲ ਪਰ ਪਸਾੜੀ ਲਿਆਤਾ ਇਹ ਜਨਾਨੀ ਨੇ ਸੜੀ ਮੈਂ ਭਾਈ ਮੈਂ ਤਾਂ ਤੈਨੂੰ ਪਹਿਲੀ ਕਿਹਾ ਸੀ ਤੂੰ ਐਂ ਕਰ ਬਸ ਹੁਣ ਜਾਦੇ ਨਾ ਬੋਲ ਦੇਣਾ ਇਹਦੇ ਬੈੱਡ ਨੇ ਤੇ ਉਹ ਪੇਟੀ ਕੱਢ ਬਾਹਰ ਬਾਰੇ ਛੱਟ ਨਾ ਕੀ ਗੱਲ ਟੇਕਾਲਾ ਦਾ ਬੈੱਡ ਦਾ ਪੇਟੀ ਲੱਗ ਮੇਰੇ ਘਰੋਂ ਮੇਰਾ ਵੀ ਹਿੱਸਾ ਘਰ ਚ ਤੇਰਾ ਕੀ ਹੋਣਾ ਹਵਾ ਚ ਫਿਰਦਾ ਹੋਵੇ ਹਾਂ ਸੁਣ ਲੈ ਉਹ ਤੇਰੀ ਕੁੜਮਣੀ ਮੈਂ ਤਾਂ ਚੱਕ ਲੋ ਤਰ ਲੋ ਰੱਬ ਦਾ ਨਾਮ ਲੈ ਕੇ ਕਰਤਾ ਉਹਦੇ ਨਾਲ ਇੱਕ ਪਾਸਾ ਬਸ ਇਹੀ ਕੁਛ ਕਰਨ ਗਏ ਤੇ ਪਹਿਲਾਂ ਬੜੀ ਮਾਰੇ ਉਹਨਾਂ ਨਾਲ ਇਹਦੀ ਸੁਲ ਹੈ ਹੋਰ ਜਲੂਸ ਕਢਾਈ ਉੱਥੇ ਨਹੀਂ ਆਂਟੀ ਕਮਾਂਡੀ ਕੀ ਕਹਿਣਗੇ ਉੱਥੇ ਮੈਂ ਤਾਂ ਗਮਾਂਡ ਚ ਉਹਨਾਂ ਦੇ ਕਿਹਾ ਆ ਸ਼ਰੀਕੇ ਚ ਹਾਂ ਵੀ ਇਹਦੀਆਂ ਲੱਕੜਾਂ ਚਰਿਆ ਰੁਕਣ ਨਾਲ ਆਉਂਦੀਆਂ ਤਿਆਰੀ ਹੋ ਆ ਹੁਣ ਆਹੋ ਚੁੱਲ੍ਹੇ ਚਲਾਉਣ ਨੂੰ ਤਾਂ ਤੇਰੇ ਘਰੇ ਲੱਕੜ ਨਹੀਂ ਹੈਗੀ ਉਹਨਾਂ ਦੇ ਤੂੰ ਲੱਕੜਾਂ ਕਿਹਾ ਕਰਾਉਣਾ ਫਿਰਦਾ ਕੀ ਲੈਣਾ ਹੈ ਮੇਰੀ ਗੱਲ ਸੁਣ ਬਾਈ ਦੇਖ ਲੈ ਹਜੇ ਵੀ ਉਹਦੀ ਮੇਰ ਲੈਂਦੀ ਹੈ ਕਰਨੈਲ ਦੀ ਤੂੰ ਕਚੈ ਨਾ ਮੇਰ ਕਿਉਂ ਨਾ ਲਵਾਂ ਕੁੜ ਮੈਂ ਉਹ ਮੇਰਾ ਮੈਂ ਤਾਂ ਮੇਰ ਆਹੀ ਲਊਂਗੀ ਮੈਥੋਂ ਕੁਛ ਹੋਰ ਨਾ ਲੈ ਲਈ ਮੈਂ ਤੈਨੂੰ ਦੱਸਾਂ ਮੇਰੀ ਗੱਲ ਸੁਣ ਬੇ ਚੁੱਪ ਕਰ ਜਾ ਬਸ ਭਾਈ ਇੱਕ ਵਾਰ ਹੈਗਾ ਗੁੱਸਾ ਹੋ ਰਹੀ ਹੈ ਤੇਰੇ ਬਾਦ ਜਮੀਨ ਅੱਗ ਲਾ ਕੇ ਫੂਕ ਦੂ ਜਾਂਦੀ ਨੂੰ ਤੂੰ ਅੰਦਰ ਵਗ ਜਾ ਅੰਦਰ ਵਗ ਜਾ ਮੈਂ ਤਾਂ ਛਵਾ ਛੇ ਲੈ ਲਈ ਉਰੇ ਨਹੀਂ ਮੇਰੀ ਗੱਲ ਸੁਣ ਭੈਣੇ ਖੜ ਜਾ ਚੁੱਪ ਕਰ ਜਾ ਕਿਉਂ ਇਹ ਨੰਬਰ ਪਾਵੇਂਗੀ ਇਹਨੂੰ ਪਤਿੰਦਰ ਨੂੰ ਚੁੱਪ ਕਰਾ ਲੈ ਤਾਂ ਦੀ ਅੱਜ ਮੌਤ ਲੱਗ ਦੀ ਆ ਸੰਤ ਦੇ ਸਰ ਖਾ ਕੇ ਜੁੱਤੀਆਂ ਤੀਜੇ ਦਿਨ ਘਰੇ ਆ ਵੜਦਾ ਨੱਚ ਜੀ ਤੇਰੇ ਬਾਪ ਦਾ ਨਹੀਂ ਤੂੰ ਜਾਣ ਦੇ ਨਹੀਂ ਉਹਦੇ ਪਤੰਦਰ ਦੀ ਨਾ ਚੋਪੜੇ ਮੂੰਹਾਂ ਤੇ ਲੈ ਲੈਨੀ ਆ ਤੂੰ ਜੇ ਡੰਡ ਨਹੀਂ ਲਊਗੀ ਮੇਰ ਜੇ ਡੰਡ ਖਿੱਚਿਆ ਤੇ ਖੜਦਾ ਖੜਦਾ ਜ ਫਿਰ ਅੰਦਰ ਬਿਲਾਸ ਕੇ ਜਾਂਦੀ ਪਤੰਦਰ ਨੂੰ ਫੇਰ ਸਵਾਦ ਆਉਂਦਾ ਆਇਦਾ ਕੀ ਆ ਬੇਟੀ ਦੱਸ ਕੇ ਜਾਂਦੀ ਨੂੰ ਬੇ ਬੇਲਾ ਪੈ ਜਾ ਦੇਖ ਇਹ ਪੇਟੀ ਜੀ ਕੱਢ ਬਾਰੇ ਪੇਟੀ ਜੀ ਅੱਗ ਲਾ ਕੇ ਫੂਕੂ ਤੇਰੇ ਕੱਪੜੇ ਫੂਕਦਾ ਫੂਕਦਾ ਤੈਨੂੰ ਬਸਤੀ ਗੱਲ ਆ ਜਾ ਨਾਲੇ ਪੰਨੂ ਪੇਟੀ ਕਹਾੜੀ ਦੇ ਕੁੜੇ ਮੇਰੀ ਬਸ ਬਸ ਰਹਿ ਜਾ ਡੰਡਾ ਚੱਕ ਨਾਲ ਤਾਂ ਤੁਰਿਆ ਨਹੀਂ ਜਾਂਦਾ ਬਣਿਆ ਕਹਾੜੀ ਦਾ ਇਹ ਸੜੀ ਹੋਈ ਨਾ ਕਿਹਨੂੰ ਕਹਿੰਦਾ ਸੜੀ ਹੋਈ ਤੂੰ ਬਾਹਰ ਚੱਕ ਦੇ ਨਹੀਂ ਬਸ ਸਾਡੇ ਤੇ ਤਾਂ ਹੁਸਨ ਡੁੱਲਦਾ ਦੋਏ ਪੈਣ ਪਈਆਂ ਤੇ ਸੌਂਕ ਤਾਂ ਲੱਗੀ ਪਿਆ ਸੌਂਕ ਲੱਗੀ ਬਣਿਆ ਮੋਟੂ ਲਾਤੀ ਸੌਂਕ ਨਾਲ ਵਰਤੀ ਮਾਰਦੀ ਮੈਂ ਬਸ ਬਕਰੀ ਨਹੀਂ ਕਰੋ ਤੂੰ ਕਹਿੰਦੇ ਨਹੀਂ ਗੱਛ ਖੜਦਾ ਕੀ ਗੱਲ ਕਰ ਛੋਈ ਗਈ ਬਸ ਤੂੰ ਫੜਦੀ ਹੈ ਮਾਰ ਕੇ ਤੇਰੀ ਪੇਟੀ ਨੂੰ ਅੱਗ ਲਾਉਂਗਾ ਮੈਂ ਪੇਟੀ ਇਹ ਨਹੀਂ ਉਰੇ ਕਿੱਥੇ ਆਵੇ ਤਾਂ ਤੇਰੀ ਸਾਲੀ ਦਾ ਘਰ ਆਪਣੇ ਘਰੇ ਪੇਟੀ ਪਈਆ ਹੁਣ ਉਹਦੀ ਪੇਟੀ ਕੱਢੇਗਾ ਬਾਹਰੇ ਅੱਗ ਲਾਉਂਗਾ ਬੇ ਐਡਾ ਖਾਂ ਤਾਂ ਨਿਕਲ ਜਾ ਮੇਰੀ ਭੈਣ ਤੇ ਕਰੋ ਆਪਦੇ ਘਰੇ ਬੈਠ ਜਾ ਕੇ ਤੇਰੀ ਭੈਣ ਦਾ ਨਹੀਂ ਅਰਥ ਤੇਰੀ ਦਾ ਉਰੇ ਨੌਕਰ ਬਣਾਤਾ ਮੈਂ ਡਰਦਾ ਪੁੱਛਦਾ ਤਾਂ ਉਰੇ ਲੋਕੇ ਬੈਠੇ ਲੈ ਲੈ ਮੈਂ ਨਹੀਂ ਡਰਦਾ ਲੈ ਜਾ ਨਾਲਾ ਲੈ ਜਾ ਨਾਲਾ ਲੈ ਜਾ ਨਾਲਾ ਭਾਈ ਡੇਕਿਆ ਨਹੀਂ ਹੋਰ ਕੇ ਸਾਲ ਬਾਅਦ ਉਰੇ ਹੁਣ ਤੈਨੂੰ ਭਾਈ ਦੇ ਹੋਰ ਕੇ ਤੇਰੀ ਭੈਣ ਦੇ ਘਰੇ ਦੱਬ ਜੂ ਬਸ ਮਾਇਆ ਵੱਡਾ ਹੈ ਕੰਜਾ ਇਹ ਤਾਂ ਉਹਦੇ ਬਸੂਗੀ ਕੁੜਮੁੰਡੇ ਜਾ ਕੇ ਚੋਪੜੇ ਮੂੰਹ ਵਾਲੇ ਦੇ ਨਹੀਂ ਉਹਨੂੰ ਮਾਰੂਗਾ ਇਹਨੂੰ ਮਾਰੂ ਤੇ ਜਾ ਕੇ ਤਾਂ ਸਵਾਹ ਨਹੀਂ ਉੱਠਦੀ ਕਲੀਆਂ ਫੋਕੀਆਂ ਖੜਾ ਜੋਗਿਆ ਮਾਰੀ ਜਾ ਫੋਕੀਆਂ ਫੜਾ ਹੁਣ ਤਿਆਰੀ ਰੱਖੀ ਉਹਦਾ ਕੱਫ ਨਾ ਜਾ ਭੱਗ ਜਾ ਭੱਗ ਜਾ ਹਾਂ ਜਾ ਭੱਗ ਜਾ ਭੱਗ ਜਾ ਤੂੰ ਬੈਠੀ ਆ ਨਹੀਂ ਇਹ ਤੈਨੂੰ ਆਪਣੇ ਘਰੇ ਫਿਰ ਤੂੰ ਲੈ ਤਾ ਕਿਉਂ ਲੱਗਾ ਹੁਕਮ ਕਰਗਾ ਮੇਰੀ ਤਾਂ ਭੈਣ ਦਾ ਘਰ ਹੈ ਬਛਰਮਾ ਸੋਡੀ ਭੈਣ ਦਾ ਨਹੀਂ ਹੈਗਾ ਮੈਂ ਤਾਂ ਐਂ ਬੈਠੂੰਗੀ ਉਰੇ ਹਾਂ ਐਂ ਬੈਠੂੰਗੀ ਹੈ ਬੇ ਕੰਚਰਾ ਕਿਤੇ ਤੇਰਾ ਛੱਡੂ ਨਾਲ ਤਾਂ ਨਹੀਂ ਕਿਤ ਮਿੱਟ ਕਰਖੀ ਇਹਨੇ ਇਹਦਾ ਕਿਤੇ ਤਵਾਰੀ ਨਹੀਂ ਮੈਨੂੰ ਭਰੋਸਾ ਨਹੀਂ ਇਹ ਜੇ ਭਰੋਸਾ ਨਹੀਂ ਮੈਨੂੰ ਮੇਰੀ ਦਾਤੀ ਨੂੰ ਫੱਟੇ ਫੱਟੇ ਚੜਾ ਆਜਾ ਮੈਂ ਕਿਹਾ ਆਜਾ ਫੜੀ ਜਾ ਨੂੰ ਆਜਾ
ਕੇ ਮਰਨਾ ਕਿਤੇ ਉਹਨਾਂ ਸਿੱਟ ਦੀ ਮਰਨੇ ਮੇਰੇ ਤਾਂ ਹੋਈਆਂ ਕੱਟੀਆਂ ਕਰਤੀਆਂ ਚਲੋ ਬਾਈ ਬੰਦ ਕਰ ਦੇ ਟਰੈਕਟਰ ਕਰਨੈਲ ਗੱਲ ਸੁਣ ਲਓ ਮੇਰੀ ਕਿਸੇ ਨੇ ਥੱਲੇ ਨਹੀਂ ਉੱਤਰਨਾ ਜਿੰਨਾ ਚਿਰ ਮੈਂ ਨਹੀਂ ਕਹਿੰਦਾ ਤੁਹਾਨੂੰ ਠੀਕ ਹੈ ਦਰ ਤੇ ਮਾਰ ਲਾ ਲਕਰਾ ਕੱਢੀ ਘੰਟਾ ਪੈਰੀ ਦਾ ਤੈਨੂੰ ਤਾਂ ਘਰੇ ਛੱਡ ਕੇ ਆਏ ਸੀਗੇ ਓਏ ਮੈਨੂੰ ਆਏ ਤੇ ਤੁਸੀਂ ਬਾਦਾ ਨਾ ਬਤਾ ਲਓ ਮੈਂ ਤਾਂ ਆ ਗਿਆ ਚਲ ਕੋਈ ਨਾ ਟਿਕ ਟਿਕ ਆ ਜਾਂਦਾਗਾ ਕੋਈ ਨਾ ਕੋਈ ਨਾ ਜਿੱਤੋ ਕੋਈ ਨਾ ਮਾਰ ਬੋਲ ਯਾਰ ਤੁਸੀਂ ਬੈਠੇ ਰਹੋ ਬਾਰੇ ਕੱਟੂ ਜੀ ਕਿੱਥੇ ਆ ਹੋ ਵੱਡਾ ਬਦਮਾਸ਼ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਚਲ ਕੋਈ ਨਹੀਂ ਠੰਡਾ ਰਹੇ ਸਤਿ ਸ੍ਰੀ ਅਕਾਲ ਤਾਂ ਠੀਕ ਹੈ ਜੀ ਸਤਿ ਸ੍ਰੀ ਅਕਾਲ ਕੀ ਹੋ ਗਿਆ ਇਹ ਜਾ ਸਾਰਾ ਕੁਝ ਤੁਹਾਨੂੰ ਪਤਾ ਕੀ ਹੋਇਆ ਹੈ ਤਾਂ ਹੋਣਾਗਾ ਤੁਸੀਂ ਉਹਨੂੰ ਬਾਹਰੇ ਕੱਟੋ ਇੱਕ ਵਾਰ ਮਾੜਾ ਸਾਹਮਣੇ ਦਾ ਕਰੋ ਮੇਰੇ ਹੈ ਘਰੇ ਉਹ ਜਵਾਕਾਂ ਦੇ ਰੋਹ ਮਾਰਿਆ ਸੰਦੀਪ ਨੂੰ ਕੁੱਟਿਆ ਉਹ ਕੀ ਕਰਾਂ ਜੀ ਮੇਰੇ ਨਾਲ ਬਥੇਰਾ ਕੁਝ ਕਰਿਆ ਕੇ ਦੋਨੇ ਭੈਣ ਭਾਈਆਂ ਨੇ ਕਿੱਥੇ ਨੇ ਹੁਣ ਅੰਦਰ ਹੀ ਨੇਗੇ ਹੋਰ ਕਿੱਥੇ ਜਾਣੇ ਲਿਆਓ ਲਿਆਓ ਬੁਲਾ ਕੇ ਲਿਆਓ ਕੋਈ ਨਾ ਮੈਂ ਕੀ ਗੱਲ ਕਰਦਾ ਥੱਲੇ ਤਾਂ ਆ ਜਾਓ ਇਹਨਾਂ ਨੂੰ ਤਾਂ ਬੁਲਾ ਲਓ ਆ ਜਾਓ ਪਾਪਾ ਨਹੀਂ ਕਹਿੰਦਾ ਆਇਓ ਆਇਓ ਉਤਰੋ ਕੋਈ ਨਾ ਕੋਈ ਨਾ ਆਜੋ ਤੇਰਾ ਕਾਲ ਜਾਂ ਪੈਰੀ ਮੱਤ ਤਾ ਕੋਈ ਨਾ ਕੋਈ ਨਾ ਕਿਵੇਂ ਆ ਪ੍ਰੀਤ ਠੀਕ ਠਾਕ ਭਣੇ ਤੂੰ ਸੁਣਾ ਹੋਰ ਕੀ ਠੀਕ ਹੈ ਬਾਈ ਕਿੱਥੇ ਬਾਈ ਨੂੰ ਬਾਹਰ ਕੱਢ ਕੋਈ ਨਾ ਮੈਂ ਬੁਲਾਉਣੀ ਇੱਕ ਮਿੰਟ ਮੇਰਾ ਸਾਹ ਜੇ ਤੈਨੂੰ ਉਤਰੂ ਅੱਧਾ ਮਿੰਟ ਵੱਡਿਆ ਜਾਊ ਆਹੀ ਜੀ ਆਹੀ ਜੀ ਹਾਂ ਮੈਂ ਕੀ ਕਰਾਂਗਾ ਕਰਤਾ ਸਾਰਾ ਕੁਝ ਲਵਾਂਗੇ ਬਾਰੇ ਤਾਂ ਕੱਢ ਵੱਡੇ ਬਦਮਾਸ਼ ਨੂੰ ਹੈ ਤੇਰੇ ਵਰਗਾ ਨਹੀਂ ਹੈਗਾ ਵੀ ਅੰਦਰ ਲੁੱਕ ਕੇ ਬੈ ਜੂਗਾ ਤੈਨੂੰ ਸ਼ਰਮ ਨਹੀਂ ਉਹਦੀ ਘੋੜੇ ਵਰਗੀ ਪਈਆ ਤੂੰ ਤਾਂ ਰੋਗ ਨੂੰ ਕੁੱਟ ਗਈਆ ਤੂੰ ਹੈ ਕੁੱਟੀਆਂ ਕੁੱਟੀਆਂ ਜਾਂ ਤੂੰ ਦੱਸ ਆ ਜਾ ਫਿਰ ਹਾਂ ਮੇਰੀ ਗੱਲ ਸੁਣ ਹੱਥ ਨਾਲ ਲਾ ਦੀ ਕਿਤੇ ਮੇਰੇ ਪਾਈ ਦੇ ਖਾ ਜੂਗਾ ਚੱਲ ਰੱਬ ਦਾ ਨਾ ਲੱਗੇ ਚੱਕ ਲੈਂਦੀ ਤੇ ਮੇਰੀ ਮਾਈ ਦੀ ਤੌੜੀ ਗੱਲ ਕਰਦੀਆਂ ਤੂੰ ਕਰਨੈਲ ਮੰਨੀ ਦੀ ਹੁੰਦੀ ਆ ਮੈਂ ਤੇਰੇ ਨਾਲ ਆਈਆਂ ਤੂੰ ਚੁੱਪ ਕਰਕੇ ਬਹਿ ਜਾ ਮੇਰੀ ਟੋਟਰੂ ਰੇ ਆ ਗਿਆ ਅੰਨੇ ਕਿ ਤਾਂ ਮੇਰੇ ਨਾਲ ਚਾਹ ਤੁੰਦਨੇ ਆ ਖੜੇ ਆ ਫਿਰ ਖੜੇ ਆ ਅਸੀਂ ਕੀ ਪਾਈ ਦਿਆ ਆ ਜਾ ਮਦਾਰ ਤੇ ਕਚੋਰ ਤੇ ਨਹੀਂ ਹੱਥ ਸਰ ਚੜਦਾ ਤੂੰ ਕੱਲ ਦੀ ਭੂਤ ਮੁਛਵੇਂ ਚਾਦਾ ਹਾਏ ਹਾਏ ਨੀ ਮੇਰੀ ਗੱਲ ਸੁਣਨੀ ਪੱਟ ਗਏ ਤੈਨੂੰ ਸ਼ਰਮ ਆਉਣੀ ਚਾਹੀਦਾ ਚੌਰੀਆ ਤੇ ਉਹਦੇ ਨਾਲ ਲੱਗ ਤੂੰ ਲੈ ਕੇ ਚੜ ਲਗਾ ਰਹੇ ਹੋ ਮੇਰੀ ਗੱਲ ਸੁਣਨੀ ਮਾਮਾ ਜਾ ਭਾਈ ਨੂੰ ਬਤਾ ਤੇਰੀ ਤਾਂ ਉੱਥੇ ਨੀ ਬਣਦੀ ਇੱਥੇ ਆ ਕੇ ਇਹਨਾਂ 'ਚ ਕਿਉਂ ਫਰਕ ਪਾਉਣੀ ਆ ਮੈਂ ਤਾਂ ਇਹਨਾਂ ਨੂੰ ਜੋੜਦੀ ਰਹਿੰਦੀ ਆ ਅੱਛਾ ਤੂੰ ਜੋੜਨ ਵਾਲੀ ਆ ਗਈ ਨੀ ਹਰਾਂਪੜੇ ਨੀ ਮਾਂ ਜਾਇਆ ਭਾਈ ਬਰਬਾਦ ਤਾਂ ਨੀ ਉਹ ਗੱਲ ਸੁਣੋ ਮੇਰੀ ਗੱਲ ਸੁਣੋ ਗੱਲ ਕੀ ਹੋ ਗਿਆ ਹੁਣ ਤੇਰੇ ਆਪਣਾ ਗੁਸਲ ਖਾਨਾ ਕਿੱਥੇ ਹੀ ਵੱਟ ਜਾ ਉੱਠ ਖੜਿਆ ਮੇਰੇ ਮੂੰਹ ਤੇਰੇ ਫੁੱਟੇ ਮੂੰਹ ਤੇਰੇ ਜੇ ਮੂੰਹ ਨਹੀਂ ਚੱਜਦਾ ਗੱਲ ਤਾਂ ਚੱਜ ਦੀ ਕਰ ਲਿਆ ਕਰ ਉਧਰ ਮਰ ਜਾ ਆਉਂਦੀ ਹੁਣ ਗਵਰਨਮੈਂਟ ਦਾ ਹੁਕਮ ਹੈ ਮੈਂ ਭੱਗ ਜਾ ਨਹੀਂ ਨਾ ਇਹਨੇ ਟਰੈਕਟਰ ਜ਼ਿਆਦਾ ਭੜਕਾਤਾ ਉਹਦੇ ਕਰਕੇ ਗਲਤੀ ਇਹਦੀ ਵੀ ਨਹੀਂ ਬਾਤ ਚੱਲ ਭੱਗ ਜਾ ਤੋੜ ਲੱਗਣ ਹਾਂਟੇ ਨੂੰ ਇੱਥੇ ਕੋਲੇ ਯਾਰ ਚੱਲ ਕੋਈ ਨਾ ਬੰਦ ਜੇ ਪਾਣੀ ਲੈ ਚੁੱਪ ਕਰ ਜਾ ਪੜ ਗਿਆ ਤੂੰ ਬਲੱਡ ਨਾ ਬਿਦਾ ਮੇਰਾ ਬ੍ਰੈਡ ਵੱਟ ਗਿਆ ਅੱਛਾ ਤੂੰ ਵੀ ਨਹੀਂ ਰਹਿਣੀ ਹੈ ਚੌਰ ਗਿਆ ਤਾ ਸ਼ਰਮ ਨਾ ਮੰਨੀ ਬੰਦੇ ਮੇਰੇ ਵੇਲੇ ਨਹੀਂ ਆਈ ਤੂੰ ਹੈ ਬੰਦੇ ਮੇਰੇ ਵੇਲੇ ਨਹੀਂ ਆਈ ਤੂੰ ਮੇਰਾ ਬੰਦਾ ਵਰ ਗਿਆ ਨਹੀਂ ਆਈ ਐਡਾ ਤਾਂ ਖੰਭੇ ਜਿੱਡਾ ਬੰਦਾ ਲਈ ਫਿਰ ਤੇ ਨਾਲ ਬੰਦਾ ਫੜ ਜਾ ਬੇ ਡਾਕਟਰ ਡਾਕਟਰ ਬੁਲਾ ਲਓ ਇਹਦੇ ਵਾਰ ਹਾਏ ਇਹਦਾ ਸਾਹ ਚੈੱਕ ਕਰ ਲਓ ਜੇ ਪਾਣੀ ਲੈ ਕੇ ਦੇ ਪਾਣੀ ਲੈ ਕੇ ਦੇ ਮੈਂ ਟੁੱਟ ਖੜ ਤੂੰ ਕਿਉਂ ਨਹੀਂ ਬੋਲਦਾ ਹੱਥ ਨਾਲ ਰਾਂਬੜ ਕਿਵੇਂ ਕਿਉਂ ਨਾ ਲੈ ਕਿਉਂ ਨਾ ਲੈ ਮੇਰਾ ਵੀ ਤਾਂ ਭਾਈ ਲੱਗਦਾ ਹਾਂ ਤੂੰ ਚੱਲ ਭਾਈ ਬੱਕਰਾ ਤੂੰ ਲੈ ਕੇ ਪਾਣੀ ਪੀ ਪਾਣੀ ਪੀ ਖੜਾ ਸਿੱਟੇ ਮਾਰ ਦੇ ਹੱਥ ਨਾਲ ਲਾ ਮੇਰੇ ਪਾਣੀ ਉਹ ਪਾਣੀ ਨਹੀਂ ਪੀਣਾ ਸ਼ੂਗਰ ਵਾਲਾ ਬੰਦਾ ਕਹਾ ਨਾੜ ਚ ਮਰ ਜੂ ਪਾਣੀ ਨਹੀਂ ਪੀਣਾ ਕੋਈ ਤੁਹਾਨੂੰ ਤਾਂ ਆਇਆ ਵੀ ਮਰ ਜੇ ਵੀ ਅੰਮ ਲੱਗਣੀ ਦੇ ਤੜੇ ਚੜ ਕੇ ਆਵੇ ਤੁਸੀਂ ਕੀ ਚਾਹ ਮੈਂ ਬਣਾਉਣੀ ਹੈ ਇਹਨੂੰ ਤਾਂ ਖੜਾ ਕਰ ਲਈਏ ਪਹਿਲਾਂ ਬਣਾਉਣੀ ਹੈ ਕਰਨਲ ਹਾਂ ਕਰ ਉਹ ਇਹਦੇ ਸਾਪੇ ਛੜੇ ਹੋਣੇ ਆ ਪੂਆ ਸਾਪੇ ਛੇੜਦੀ ਐ ਇਹਦੀ ਤਾਂ ਪਿੰਡ ਚ ਨਹੀਂ ਪੜਦੀ ਇੱਥੇ ਮੰਦਾ ਹਾਏ ਤੇ ਨਾ ਹਰ ਜੋ ਬੈਰੀਓ ਤੇਰਾ ਨਾ ਬੜਵਾ ਕੇ ਮਰਵਾ ਤੇ ਨਿੱਤੇ ਮਰਵਾ ਤੂੰ ਇਹ ਕਰ ਤੂੰ ਇੱਥੇ ਜਾ ਪੜ ਕੇ
6 महीने बाद ऐसे आ गई हैं 6 महीने बाद आके ते सूक कर गया तेरी शर्म नहीं आंदी चल ओए ट्रैक्टर मोड चलो चली आपा कट बंद चलो चली आपा बंद खड़ा आए नहीं मेरे भाई नु की करता नहीं मेरे कुत्ते ने अपने बात आ मैं को दे भाग जा जड़ मारी आ रे भाग जा मैं हुन इनु की कर गए ऐ कर करना किया चाके लकड़ा च दे तो और की करना ऐ ना बोल करना करना ना बोल चल चल ऐ करी ओ करना तू छेड़ के उधर कर इनु बूट संगा दो ते उठ काड़ फेर लड़नी पहले इनू तो देख ले इनू कर ले ओए हैं बागे हो बियो तो बागे तू तो ठीक है तै तो बाहर ने कोई कसर नहीं छड़ी ना मैं की करे हुन कसर छड़न नु के मैं आई थी चढ़ के हो जिमे तुसी चढ़ के गए ते ओमी हो आगे चढ़ के लग गया हुन पता मेरी गल सुन भाई एने बुलाए ने सारा ऐसे दा कोटा है ता पता पणे मैं शहरती हां मैं सांकड़ी से गया ऐसे नु बदमाशी कहंदे ने हां इनका मरवा देती बाहर ने नहीं छोटी देख ना ਉਹ ਡੂਡੇ ਕਿੱਥੇ ਦੀ ਦੇਖ ਲਾ ਉਹਨਾਂ ਨਾਲ ਰਲ ਕੇ ਆ ਗਈ ਇਹ ਤਾਂ ਦੋਨੇ ਰਲੀਆਂ ਹੋਏ ਨਾ ਅੰਦਰ ਪਰਜਾਈ ਉਹਦੇ ਨਾਲ ਨਹੀਂ ਚੱਲ ਮੈਂ ਤੇਰੇ ਨਾਲ ਚੱਲ ਕੇ ਠਾਣੇ ਸਾਰੇ ਦਾ ਨੌ ਤਰੂ ਜੇ ਤਰਿਆ ਜੇ ਖੜਾ ਜੇ ਭੱਗ ਜਾ ਜੇ ਤਰਿਆ ਮਾਂ ਦਾ ਪਾਇਆ ਤੀ ਮੈਂ ਇਹਨੂੰ ਸੋਟਣੇ ਜਾ ਜਾ ਮਰਿਆ ਮੇਰੇ ਨਾਲ ਤਰਿਆਤ ਕਰਕੇ ਦੀਗੇ ਮੈਨੂੰ ਥੋੜੀਆਂ ਟੁੰਮਾ ਪਾਈਆਂ ਦੀ ਉਹਨੂੰ ਜਾਣੇ ਪਾਈਆਂ ਦੀ ਹਜੇ ਨਾ ਸੋਚਣਾ ਕਿਹੜਾ ਬੋਲ ਗਿਆ ਹਰਾਮ ਬੜੂਰੇ ਜੇ ਭੱਗ ਜਾ ਆ ਜਾ ਭੱਗ ਜਾ ਭੱਗ ਜਾ ਜਾ ਭੱਗ ਜਾ ਭੱਗ ਜਾ ਮੈਂ ਬਿਮਾਰੀ ਬਿਮਾਰੀ ਪੈਣਾ ਤਰਿਓ ਜਾ ਮਰਦਾ ਬੰਤ ਜੇ ਮੈਂ ਮਾਰਨਾ ਇਹ ਤੀ ਮਰਦੀ ਪ੍ਰੀਤੋ ਵੀ ਨਹੀਂ ਹੈ ਜਿਹੜਾ ਜ਼ੋਰ ਲੱਗਦਾ ਲਾ ਲੋ ਹਾਏ ਬੱਚਾ ਉਰਿਆ ਤੂੰ ਤਾਂ ਸ਼ਰਮ ਮੰਨ ਲੈਂਦਾ ਤੂੰ ਕਿਉਂ ਬੰਤ ਨੂੰ ਕੁੱਟਿਆ ਤਾਂ ਇਹਨੇ ਤਾਂ ਹੱਥ ਵੀ ਨਹੀਂ ਲਾਇਆ ਤਾਂ ਪਹਿਲਾਂ ਜਾ ਦੇ ਕਸੀੜਿਆ ਉਹਨੂੰ ਤੇਰੇ ਕੰਨੀ ਆ ਗਿਆ ਤੇ ਉਹ ਭੱਜ ਕੇ ਮੈਨੂੰ ਗੁੱਸਾ ਚੜ ਗਿਆ ਮੇਰੇ ਕੰਨੀ ਕੀ ਨਾਲੇ ਤਾਂ ਨਹੀਂ ਇੱਕ ਮਿੰਟ ਵੀ ਉਹ ਮੰਨੀ ਹੈਗੀ ਹੈ ਕਿਰਕ ਮੰਨੀ ਮੇਰਾ ਤਾਂ ਉਹ ਭਾਈ ਸੀ ਮੈਨੂੰ ਰਹਿ ਲੈਣ ਦਿੰਦਾ ਬਾਹ ਫੜ ਫੜ ਕੜੀ ਸਲਾਬ ਕੀ ਪਤਾ ਕੀ ਹੋਊਗਾ ਮੈਨੂੰ ਹਜੇ ਤਾਂ ਉੱਤੋਂ ਦੀ ਪੈਣ ਐ ਤਾਂ ਦੇਖ ਲਾ ਤੂੰ ਕਰਨੈਲ ਉੱਤੋਂ ਦੀ ਤਾਂ ਪਤਾ ਨਹੀਂ ਮੈਨੂੰ ਨਹੀਂ ਲੱਗਦਾ ਬੰਤ ਬਾਚ ਜੀ ਉਹਦਾ ਹਾਲ ਬੜਾ ਬੁਰਾਗਾ ਮਰ ਜਾਂਦੇ ਪਰਾਂ ਐ ਕਿਵੇਂ ਮਰਦੀਆਂ ਕਿਹਾ ਜੀ ਉਹਦਾ ਮਗਰਾੜ ਤੇ ਬੈਗੀ ਹੁੱਬ ਕੇ ਵੇ ਮੈਨੂੰ ਤਾਂ ਮੈਂ ਤਾਂ ਆਪ ਆਪ ਦੇ ਫੇਕੀ ਜਾਣੀ ਆ ਤੂੰ ਅੰਦਰ ਬਹਿਆ ਚੁੱਪ ਕਰਕੇ ਪਹਿਲਾਂ ਉਹ ਬਾਗੀ ਛੋਟੀ ਸੀ ਹੋਇਆ ਪੁੱਤ ਬਹਿਆ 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 ਹਾਏ ਕੌਣ ਬਾਗੀ ਓਏ ਹੈ ਮੇਰੀ ਮਾਂ ਬਾਗੀ ਪਹਿਲਾਂ ਰੁੱਸ ਕੇ ਤੂੰ ਚੁੱਪ ਕਰ ਜਾ ਤੈਨੂੰ ਕਿਤੇ ਮੈਂ ਹੋਰ ਨਾ ਦੇਦਾ ਇੱਥੇ ਜਲਵੱਤਰ ਮੇਰੀ ਗੱਲ ਸੁਣ ਕਰ ਨਾਲ ਉਸ ਮਰਜ਼ੀ ਹੋ ਗਿਆ ਮੈਂ ਤਾਂ ਬੰਤ ਕੰਨੀ ਜਾਊਂ ਆ ਜਾ ਜਿੰਦੇ ਜਿੰਦੇ ਲਾ ਰੱਖੇ ਨੇ ਮੈਨੂੰ ਪੇਟੀ ਚ ਮੇਰੀ ਗੱਲ ਸੁਣ ਲੋ ਮੈਂ ਤਾਂ ਅੱਜ ਦਾ 60 ਤੇ 7 ਸਾਲ ਦੀ ਉਮਰ ਹੋ ਗਈ ਮੇਰੀ ਤਾਂ ਮੈਂ ਨਹੀਂ ਲਲਕਾਰਾ ਚੱਲਦਾ ਕਿਸੇ ਦਾ ਹੈ ਉਹਦੇ ਬਾਹਰ ਜਾ ਕੇ ਲਲਕਾਰੇ ਮਾਰਦਾ ਅਗਲਾ ਕੀ ਗੱਲ ਚੱਲ ਹੁਣ ਪਰਚਾ ਚੱਲਣੀ ਕੀ ਗੱਲ ਬਾਪੂ ਪਰਚਾ ਚੱਲਣੀ ਚੱਲਾਂਗੇ ਐਦਾ ਜਾਣਿਆ ਮੈਂ ਜਾਊਂਗਾ ਨਾ ਮਦਾਰ ਛੱਡ ਕੇ ਭੱਜਿਆ ਨਾ ਕਦੇ ਭੱਜੀਏ ਦੇਖੀ ਜਾਊ ਫਿਰ ਐਦਾ ਬੇੜਾ ਬਹਿ ਗਿਆ ਇਹਦਾ ਮਰਨੇ ਦਾ ਬੇੜਾ ਬਹਿ ਗਿਆ ਮੈਂ ਤੁਹਾਨੂੰ ਗੱਲ ਦੱਸਤੀ ਜੇ ਗੱਲ ਮੇਰੇ ਤੇ ਆਈ ਮੈਂ ਨਾ ਸੋਰੇ ਸਾਰਿਆਂ ਦੇ ਰੱਖੂੰਗਾ ਸਾਡਾ ਨਾ ਤਾਂ ਕਿਉਂ ਤਰੇਂਗਾ ਤੂੰ ਕਰਨਾ ਸਾਡਾ ਤਾਂ ਕਿਉਂ ਤਰੇਂਗਾ ਮੈਂ ਤਾਂ ਹੱਥ ਹੀ ਨਹੀਂ ਲਾਇਆ ਉਹਨੂੰ ਤੁਸੀਂ ਲੜਦੇ ਜਿਵੇਂ ਕਬਾੜੇ ਦੀ ਜੜ ਤਾਂ ਮਰਨਾ ਤੂੰ ਹੀ ਆ ਇਹਦੇ ਤਾਂ ਮੇਰੇ ਸਾਲੇ ਤੋਂ ਵੀ ਪੱਥਰੀਆਂ ਬਣਨੀਆਂ ਟਮਾਟਰ ਖਾਈ ਜਾਂਦਾ ਹਾਂ ਇਹਦੇ ਤਾਂ ਬਣੂ ਤਾਂ ਬਹੁਤ ਕੁਝ ਬਣੂ ਤਾਂ ਬੀਲਾ ਬਣ ਬਣ ਉੱਠੂ ਇਹਦੇ ਤਾਂ ਮਰਨੇ ਦੇ ਚਲ ਮੇਰੀ ਗੱਲ ਸੁਣ ਲਓ ਮੇਰੇ ਤੇ ਗੱਲ ਆਊਗੀ ਜਰਾਂਗੇ ਫਿਰ ਦੇਖੀ ਜਾਓ ਤੂੰ ਜਰ ਲਈ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਲੈ ਮੇਰੀ ਗੱਲ ਸੁਣ ਜਿੰਦਰ ਨਾਲ ਕਿਹੜੇ ਨਹੀਂ ਖੜਨਾ ਪਾਪੇ ਮੈਂ ਤੈਨੂੰ ਗੱਲ ਦੱਸਦੀ ਇੱਕ ਖੜੇ ਨਾ ਖੜੇ ਅਸੀਂ ਖੜਾਂਗੇ ਤੂੰ ਐ ਕਰ ਮੋਟਰਸਾਈਕਲ ਮੋਟਰਸਾਈਕਲ ਕੱਢ ਮੋਟਰਸਾਈਕਲ ਕੱਢ ਚੱਲ ਤੂੰ ਮੈਨੂੰ ਭੜਕ ਦੇ ਮੜੀ ਜਾ ਕੇ ਦੇਖ ਭੜਕ ਮੈਂ ਦੇਉਂ ਬਈ ਮੈਂ ਜਾਨੀ ਆ ਮੈਨੂੰ ਲੱਗਦਾ ਦਾਖਲ ਕਰ ਲਿਓ ਨਹੀਂ ਬਚਦਾ
ਮੇਰਾ ਭਾਈ ਨਹੀਂ ਬਚਦਾ, ਮੇਰੇ ਤਾਂ ਪਾਣੀ ਸੁੱਟਿਆ ਪਿਆ, ਜਮੀ ਨਹੀਂ ਬਚਦਾ। ਕੋਈ ਨਾ ਫਿਰ ਜਰਾਂਗੇ, ਏਦਾਂ ਮੂੰਹ ਤਾਂ ਮਾਰ ਮਰਨੇ ਦੇ ਉੱਤੇ ਥੁੱਕੀ ਜਾਂਦਾ ਇਹ ਸਾਰਾ। ਚੱਲ ਆ ਜਾ, ਆ ਜਾ ਫਿਰ ਐਂ ਕਰਦੇ ਆ ਅਸੀਂ। ਉਹਨੂੰ ਚਾਚੀ ਨੂੰ ਫੋਨ ਕਰ, ਉਹਨਾਂ ਨੂੰ ਕਹਿ ਦੁੱਧ ਬਾਅਦ ਦਾ ਦੇਖ ਲਓ ਤੁਸੀਂ ਧਾਰਾਂ ਦਾ, ਅਸੀਂ ਜਾਂਦੇ ਬੰਦ ਤੋਰਾਂ ਕੋਲ। ਤੁਸੀਂ ਤਾਂ ਧਾਰ ਚੋਲਣਾ ਕਿ ਨਹੀਂ ਲੈ ਜਾਓ ਭਰ ਕੇ ਰੋ, ਸਾਨੂੰ ਤਾਂ ਲੋੜ ਨਹੀਂ, ਮੈਂ ਤਾਂ ਬੰਦ ਕੋਲੇ ਜਾਣਾ। ਮੈਂ ਇਸੀ ਖੋਲ ਲਿਆ ਪਿੰਡ। ਆ ਜਾ ਤੁਸੀਂ ਜਾਓ, ਆ ਜਾ ਚੱਲ ਗਏ। ਤੇਰੀ ਮਾਂ ਬਾਜੀ ਉਹ ਪੇਕੇ ਨੂੰ ਆਈ ਨਹੀਂ ਪਤਾ ਵੀ ਮੈਂ ਸੱਥ ਪਈ ਹੋਈ ਆ ਉਹਦੇ ਸੱਜੇ ਸੂਈ ਵਿੱਚ। ਭੂਆ ਮੈਨੂੰ ਵੀ ਲੈ ਚੱਲੋ ਨਾਲ। ਉਹ ਤਾਂ ਤੂੰ ਇੱਥੇ ਰਹਿ, ਦੇਖੀ ਰੋਕੀ ਸੁਣਦੀ ਭੂਆ, ਆ ਦੇਖੀ ਮੜਿਆ ਉੱਠੀ ਮੜਿਆ। ਆ ਜਾ ਚੱਲ ਗਏ। ਚੱਲ ਚੰਗਾ ਕਰਨ ਨਾਲ, ਚਾਰ ਦਿਨ ਰੋਟੀ ਜਾਂ ਦਰਦੀ ਘਰ ਵਾਲੀ ਲਾ ਦਿਆ ਕਰੂ ਆਪਣੀ ਤਾਂ। ਬਾਬਾ ਉਹ ਵੀ ਗਈ ਹੋਈ ਆ ਮੇਰੇ। ਆ ਸਾਲਿਆ ਤੂੰ ਤੋਰ ਦੇ ਹੁਣ, ਹੈ ਮੇਰੇ ਸਾਲ ਨੇ ਦੇਖ ਲਿਆ ਇੱਕ ਵਾਰ ਨੀ ਕਿਹਾ ਵੀ ਹਾਂ ਬਾਬਾ ਮੈਂ ਲਾ ਲਿਆ ਕਰੂ ਰੋਟੀ। ਕੁਛ ਖਾਣ ਨੂੰ ਨੀ ਕਰਨਾ, ਖਾ ਜਾ ਕੰਧਾਂ। ਮੈਨੂੰ ਛੱਡ ਕੇ ਫਿਰ ਮੈਨੂੰ ਅੱਡੇ ਤੇ ਛੱਡਿਆ ਬਸ। ਜਿੱਧਰ ਮਰਜੀ ਜਾ, ਤੂੰ ਜਿੱਧਰ ਮਰਜੀ ਜਾ, ਐ ਨੀ ਛੱਡ ਦੇ। ਚੱਲ ਚੱਲ ਚੱਲ, ਤੂੰ ਜਿੱਧਰ ਮਰਜੀ ਜਾ, ਸਾਡੇ ਕੋਲ ਮੈਨੂੰ ਅੱਡੇ ਤੇ ਤਾਂ ਛੱਡਿਆ ਕਿ ਨਾ। ਚੱਲ ਚੱਲ ਚੱਲ। ਤੁਹਾਨੂੰ ਨੀ ਪਤਾ ਹੈਗਾ ਡੈਡੀ ਨੂੰ ਤੀਜੇ ਕੁ ਦਿਨ ਕੁੱਟਿਆ ਉਹਨਾਂ ਨੇ ਪਾਪਾ ਜੀ। ਕੁਛ ਨੀ ਹੋਇਆ ਤੇਰੇ ਡੈਡੀ ਨੂੰ, ਐਡੀਆਂ ਸੱਟਾਂ ਮਾਰਨ ਵਾਲੇ ਇਹ ਵੀ ਨਹੀਂ ਹੈਗੇ, ਤੈਨੂੰ ਪਤਾ ਤਾਂ ਹੈਗਾ ਐਡੇ ਕਿਹੜੇ ਬੈਲੀ ਨੇ ਇਹ। ਮਾੜੀ ਮੋਟੀ ਕੋਈ ਲੜਾਈ ਹੋਈ ਹੂ, ਹੱਥੋਂ ਪਾਈ ਹੋ ਗਈ ਹੂ, ਮੰਨਦਿਆਂ ਚੱਲ। ਪਰ ਮੈਨੂੰ ਜਾਣ ਕਿਉਂ ਦਿੱਤਾ ਤੁਸੀਂ ਭੂਆ ਨਾਲ? ਉਹ ਤੂੰ ਉੱਥੇ ਕੀ ਕਰਦੀ? ਉਹ ਲੜਨ ਗਏ ਸੀ, ਤੈਨੂੰ ਪਤਾ ਤਾਂ ਹੈਗਾ। ਕੁਛ ਨੀ ਹੋਇਆ ਤੇਰੇ ਡੈਡੀ ਨੂੰ, ਉਹ ਤਾਂ ਜਾਣ ਕੇ ਸਾਪੜ ਗਿਆ ਹੋਊਗਾ, ਤੈਨੂੰ ਪਤਾ ਉਹਦਾ। ਬਾਕੀ ਮੈਂ ਬਿੜਕ ਲੈਣਾ ਕੋਈ ਨਾ, ਤੂੰ ਸੋਚ ਕਾਹਤੋਂ ਕਰਦੀ ਆ? ਹੈ ਠੀਕ ਆ, ਆਹੋ ਰੋ ਉਹਨਾਂ ਨਾਲੇ, ਤੈਨੂੰ ਨਿਕਾਹ ਦੇ ਵਾਸਤੇ ਤੂੰ ਆਹੋ ਬਹਿ ਜਾ, ਕੁਛ ਨਹੀਂ ਹੁੰਦਾ। ਚੱਲ ਚਾਹ ਚੂਹ ਬਣਾ ਦੇ ਚੰਗਾ। ਠੀਕ ਆ, ਹਾਂ ਉੱਠ ਲੈ। ਕਿੰਨਾ ਪਿੰਡ ਬਦਲ ਗਿਆ ਦੇਖ ਲੈ, ਜਦੋਂ ਮੈਂ ਪਹਿਲਾਂ ਆਈ ਸੀ ਉਦੋਂ ਇੱਥੇ ਕੁਛ ਵੀ ਨਹੀਂ ਸੀ। ਆਹ ਦੇਖ ਲੈ ਪੂਰਨ ਕਹਿੰਦੇ ਕਿੰਨਾ ਸੋਹਣਾ ਘਰ ਪਾ ਲਿਆ, ਜਾਲੀਆਂ ਜੂੜੀਆਂ ਵੀ ਲਵਾ ਲਈਆਂ ਨੇ ਤਾਂ ਅੰਦਰ, ਦੇਖ ਲੈ ਕਿੰਨਾ ਬਦਲ ਗਿਆ ਹੈ। ਚੱਲ ਠੀਕ ਹੈ, ਦਿਮਾਗ ਲੈਤਾ ਹਰੀ ਚੌਰੇ ਨੇ, ਮੈਨੂੰ ਤਾਂ ਆਈ ਤੀ ਵੀ ਚੱਲ ਕੋਈ ਨਹੀਂ, ਜਿਵੇਂ ਦਿਨ ਲੰਘਦੇ ਨੇ ਲੰਘੀ ਜਾਣ। ਕੰਜਰ ਨੇ 4 ਦਿਨ ਨਹੀਂ ਮੈਨੂੰ ਕੱਟਣ ਦਿੱਤੇ ਹੈਗੇ, ਜਲੂਸ ਕੱਢ ਕੇ ਰੱਖਿਆ, 2 ਆ ਗਏ 2 ਵਗ ਗਏ 2 ਆ ਗਏ 2 ਵਗ ਗਏ, ਜਿਵੇਂ ਡੰਗਰਾਂ ਦੀ ਮੰਡੀ ਲੱਗੀ ਹੁੰਦੀ ਆ ਘਰ 'ਚ। ਕੋਈ ਨਾ, ਹੁਣ ਪੁੱਛੂੰਗੀ ਮੇਰੇ ਪੇਕਿਆਂ ਦਾ ਘਰ ਇੱਥੇ ਕਿਹੜਾ, ਮੈਨੂੰ ਕੋਈ ਹਟਾ ਦੂਗਾ? ਮੈਂ ਜਿੰਨੇ ਦਿਨ ਮਰਜ਼ੀ ਰਹਾਂ। ਤੂੰ ਘਰ ਨਹੀਂ ਲੈ ਆ ਬੈਠਾ ਬਾਈ ਤਾਂ। ਗੇੜਾ ਗੂੜਾ ਮਾਰਿਆ ਕਰ ਮਾੜਾ ਮੋਟਾ, ਮੈਂ ਤਾਂ ਕਾਦਾ ਡੀਕਣ ਲੱਗਣਾ। ਮਹਾਂ ਜੇ ਸੀਬੂ ਆਵੇ ਦੁੱਖ ਸੁੱਖ ਕਰੀਏ ਉਹਦੇ ਨਾਲ ਮਾੜੇ ਮੋਟੇ, ਹੈ ਦੱਸੋ ਕਾਹਦੇ ਦੁੱਖ ਸੁੱਖ ਸੁਣਦਾ ਹੈ? ਮੇਰੇ ਤਾਂ ਦੁੱਖ ਹੈ ਤੈਨੂੰ ਪਤਾ, ਪੰਡ ਭਰੀ ਦੀ ਹੈ ਦੁੱਖਾਂ ਦੀ। ਕੀ ਗੱਲ? ਗੱਲ ਕੀ ਹੋਣੀ ਸੀ? ਆਓ ਦੇਖ ਲੈ, ਉਹ ਕਰਨੈਲ ਨੇ ਚੌਰੇ ਨੇ ਮੈਂ ਤਾਂ ਤਪਾ ਰੱਖੀਆਂ, ਕੰਜਰ ਨੇ ਘਰੇ ਗੇੜੇ 'ਤੇ ਗੇੜਾ ਲਵਾ ਰੱਖਿਆ ਲੋਕਾਂ ਦਾ, ਨਿੱਤ ਦੇ ਤਾਂ ਮੈਨੂੰ ਲਾਂਭੇ ਆਉਂਦੇ ਨੇ। ਮੈਂ ਤਾਂ ਮਾਰ ਲਈ ਤੀਜੇ ਦਿਨ ਮੰਡੀ 'ਤੇ, ਤੀਜੇ ਦਿਨ ਮੰਡੀ 'ਤੇ ਕਦੇ ਮੇਲਿਆਂ 'ਚੋਂ ਭਾਲ ਕੇ ਲਿਆਉਂਦਿਆਂ, ਕਦੇ ਕਿਤੋਂ ਲਿਆਉਂਦਿਆਂ। ਇੱਕੋ ਪਿੰਡ ਦਾ ਰਾਮਾ ਰੂਮ ਹੈ, ਉਸ ਦਾ ਖਹਿੜਾ ਨਹੀਂ ਛੱਡਦਾ ਸਾਰਾ ਦਿਨ, ਜਾਂ ਤੀਜੇ ਦਿਨ ਸੰਦੀਪ ਦੇ ਸਹੁਰੇ 'ਚ ਤੁਰਜੂ ਕਟੋਰ ਚੱਕ ਕੇ ਘਰਾਂ ਕਿਵੇਂ ਤਾਂ ਦੁਖੀ ਹੋਈ ਪਈਆਂ। ਨਾ ਕੰਜਰ ਉਹ ਐਂ ਕਾਹਤੋਂ ਕਰਦਾ ਹੈ, ਐਂ ਦੱਸ ਨਾ ਬਈ, ਤੂੰ ਚਿੱਤਾ ਹੋਣਾ ਕਰ, ਹੈਂ ਮੈਂ ਚੱਲੂੰਗਾ ਤੇਰੇ ਨਾਲ, ਸਾਲੀਆਂ ਬੱਖੀਆਂ ਸੇਕ ਤੂੰ ਮਾਰ ਮਾਰ ਖੂੰਡੇ, ਹੈਂ ਮਜਾ ਲਾ ਉਹ ਝਾਕ ਜੂਗਾ ਤੇਰੇ ਕਿ ਨਹੀਂ, ਜਮੀ ਸ਼ਰਮ ਲਾ ਰੱਖੀ ਹੈ, ਦੱਸ ਕਰਾਂ ਕੀ ਮੈਂ ਉਹਦਾ। ਫੇਰ ਉਹ ਕਾਨੂੰ ਭਾਈ ਸਿਆਣੇ ਨੇ ਸੱਚੀ ਗੱਲ ਕਹੀ ਆ, ਹੈਂ ਕਹਿੰਦੇ ਰੱਸੀ ਮੱਚ ਜਾਂਦੀ ਆ ਪਰ ਵੱਟ ਨਹੀਂ ਜਾਂਦਾ, ਉਹਦੀ ਕੰਜਰ ਦੀ ਸਾਰਾ ਉਮਰ ਹੀ ਲੰਘ ਜੂ ਬਸ। ਉਹੀ ਤਾਂ ਹੀ ਲੰਘੂਗੀ ਸਾਰੀ ਉਮਰ, ਲੋਕਾਂ ਦੇ ਗੋਲੇ ਧੰਦੇ ਕਰਦੇਗੀ। ਹਾਂ ਐ ਨਹੀਂ ਆਉਂਦਾ, ਤੂੰ ਆਪਦੇ ਘਰੇ ਮਾੜਾ ਮੋਟਾ ਕੰਮ ਧੰਦਾ ਕਰ, ਜਵਾਕਾਂ ਨੂੰ ਆਪਦੇ ਬਾਅਦ 'ਚ ਰੱਖ ਤੂੰ ਦੱਸ, ਹੈਂ
ਬਈ ਛੱਡ ਪਰੇ ਤਾਂ ਮੁੱਕਦੇ ਨਹੀਂ ਮੇਰਾ ਤਾਂ ਸਿਆਪਾ ਮੇਰੀ ਜ਼ਿੰਦਗੀ ਨਾਲ ਹੀ ਜਾਊਗਾ ਮੈਨੂੰ ਐਂ ਦੱਸ ਆਪਣੇ ਘਰ ਵਾਰ ਵਾਰ ਕਿਵੇਂ ਹੈ ਜੋਰਾ ਕਿੱਥੇ ਹੈ ਕੀ ਦੱਸਾਂ ਬਾ ਪੁੱਛੇ ਨਾ ਕੁਛ ਆਹ ਦੇਖ ਲਾ ਜੋਰੇ ਨੂੰ 3 ਮਹੀਨੇ ਹੋ ਗਏ ਟਰੱਕ ਦੇ ਗਏ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਆ ਕਿੱਥੇ ਨਾ ਦੇਖ ਲੈ ਮੇਰੇ ਕੋਲ ਤਾਂ ਵਾਗਿਆ ਦੀ ਕੰਜਰ ਵਾਗ ਤਾਂ ਜਾਂਦਾ ਮੇਰੇ ਕੋਲ 10 ਰੁਪਈਆ ਵੀ ਨੀ ਦੇ ਕੇ ਆਉਂਦਾ ਸਮਾਂ ਮੈਨੂੰ ਮੇੜੇ ਦਿੰਦਾ ਕਰਨੈਲ ਕਹਿੰਦਾ ਕੰਜਰ ਘਰ ਖਾਣ ਦਾ ਮਾਰ ਆ ਜਾਂਦਾ ਪੰਜੀ ਦੇ ਰਸ ਦੇ ਧਰ ਕੇ ਨੀ ਜਾਂਦਾ ਉਹ ਤਾਂ ਕਹਿਣੀ ਆ ਕੰਜਰ ਨੂੰ ਮੈਂ 20 ਵਾਰੀ ਕਿਹਾ ਤੂੰ ਰਿਸ਼ਤੇਦਾਰਾਂ ਚ ਨਾ ਜਾਇਆ ਕਰ ਉਰੇ ਦਾ ਜਲੂਸ ਕੱਢਦਾ ਤੂੰ ਉੱਥੇ ਕਿਉਂ ਜਲੂਸ ਕੱਢਦਾ ਆ ਦੂਜਾ ਆ ਪਿਆ ਕੰਜਰ ਚੌਰਾ ਲੇਟਿਆ ਬਹੂ ਇਹਦੀ ਰੁੱਸ ਕੇ ਬਾਗੀ ਹਾਂ ਇਹ ਤਾਂ ਦਾਰੂ ਨੀ ਸਮਝਦੀ ਹੈਗੀ ਸਾਰਾ ਦਿਨ ਕਿਹੜਾ ਬਣਨਾ ਬਸ ਇਹ ਤਾਂ ਬਸ ਆਪਦਾ ਝੁੱਗਾ ਚੱਕਦਾ ਆਪਦੀ ਢਿੱਡ ਨੰਗਾ ਹੁੰਦਾ ਪਈ ਬਾਈ ਚੱਲ ਟਾਈਮ ਤਾਂ ਕੱਟਣਾ ਹੀ ਆ ਚੁੱਪ ਕਰਕੇ ਹੋਰ ਦੇਖ ਲੈ ਹੁਣ ਪਤਾ ਲੱਗਿਆ ਬਈ ਸਤਿ ਸ੍ਰੀ ਅਕਾਲ ਠੀਕ ਆ ਭੂਆ ਠੀਕ ਆ ਮੈਂ ਤਾਂ ਕੰਜਰਾ ਆ ਦੇਖ ਲੈ ਦਿਨੀ ਡੱਕ ਲੈਂਦਾ ਜਮਾ ਕਰਨੈਲ ਤੇ ਗਿਆ ਆਪਦੇ ਫੁੱਫੜ ਤੇ ਇੱਕ ਪਣ ਘੱਟ ਨੀ ਸੁਧਰੇ ਨੀ ਆਂਦਾ ਤੂੰ ਫੁੱਫੜ ਨੂੰ ਸੁਧਾਰੇਗਾ ਦੱਸ ਪਹਿਲਾਂ ਮੈਨੂੰ ਹੈ ਓ ਬਾਪੂ ਤੇ ਤੋਂ ਨੀ ਕੁਛ ਬਣਦਾ ਜੇ ਤੇਰੇ ਚ ਮਾੜਾ ਮੋਟਾ ਕਣਾ ਹੁੰਦਾ ਨਾ ਜੋਰ ਲਾ ਲਿਆ ਉਹ ਨੀ ਸਿੱਧਾ ਹੁੰਦਾ ਉਹ ਤਾਂ ਇਹੀ ਰਹੂ ਇਹਦੀ ਆਦਤ ਮੇਤੋ ਸਿੱਧਾ ਹੋਊਗਾ ਫੁੱਫੜ ਹੋਣਾ ਕਰਦੇ ਜੇ ਹੁੰਦਾ ਮੈਂ ਤਾਂ ਕਹਿੰਦੇ ਕਰਦੇ ਤੂੰ ਬੁਲਾਇਓ ਕਦੇ ਫਿਰ ਦੇਖਿਓ ਕੀ ਬਣਦੀ ਫੁੱਫੜ ਨਾਲ ਓਏ ਤੂੰ ਰਹਿਣ ਦੇ ਬਸ ਘਰ ਰਹਿਣ ਦੇ ਤੂੰ ਟਕਿਆ ਰਹਿ ਕੰਜਰਾ ਪੈ ਜਾ ਉਧਰ ਜਾ ਕੇ ਜਿੱਥੇ ਪਿਆਤੀ ਹੋਰ ਤਾਂ ਸਾਲੇ ਨੂੰ ਕੋਈ ਕੰਮ ਨਹੀਂ ਹੈਗਾ ਹਾਂ ਆ ਦੇਖ ਲੈ ਵਗ ਜਾ ਦੇਖ ਲੈ ਬਾਈ ਆ ਇਹਦੀ ਦੇਖ ਲਿਆ ਬਾਈ ਹਾਂ ਕੀ ਇਹ ਆਪ ਸਿੱਧਾ ਹੋਊਗਾ ਕੀ ਫੁੱਫੜ ਨੂੰ ਸਿੱਧਾ ਕਰੂ ਦੱਸ ਹੈ ਮੇਰੇ ਵਾਲੀ ਕੰਮ ਹੈ ਸਾਡੇ ਘਰੇ ਆ ਕੇ ਕੰਜਰ ਕਰੇ ਸੋ ਕਰਦਾ ਇੱਥੇ ਇਹ ਕਰਦਾ ਮਖਾ ਬਾਈ ਸਾਰਾ ਦਿਨ ਲੰਘ ਜਾਂਦਾ ਹੈ ਤੜਕੀ ਉੱਜੜਦਾ ਆ ਹੁਣ ਆਇਆ ਬਿੰਦਕ ਹੋ ਗਿਆ ਕੋਈ ਡੰਗਰ ਕਿਤੇ ਨਹੀਂ ਆਂਦਾ ਘਰੀ ਹੁੰਨਾ ਲੈ ਦੇਖ ਲੈ ਮੈਂ ਝਾਕ ਲੈ ਦੇਖ ਨਹੀਂ ਘਰੀ ਹੁੰਨਾ ਸਾਲਾ ਘਰੇ ਨੂੰ ਮੈਂ ਚੱਟਣਾ ਘਰੇ ਕੰਮ ਤੂੰ ਨਹੀਂ ਕਰਦਾ ਡੰਗਰ ਪਸ਼ੂਆ ਉਹ ਖੜੇ ਨੇ ਅੰਦਰ ਤੜੇ ਦੱਸ ਐ ਨਹੀਂ ਮੈਨੂੰ ਕਾਹ ਕੰਡਾ ਪਾਦਾ ਮਾੜਾ ਮੋਟਾ ਕੋਈ ਹੈ ਖੇਤੀ ਤਾਂ ਬਦੀਨ ਹੋਣ ਲੱਗ ਰਿਹਾ ਮੈਂ ਇਕੱਲਾ ਜਾਣਾ ਉੱਥੇ ਦੱਸ ਇਹ ਇਕੱਲਾ ਜਾਣਾ ਤਾਂ ਪੀਂਦਾ ਹੈ ਉਹਦਾ ਨਾਲ ਚਾਰ ਚਾਰ ਰੱਖਦਾ ਚਾਰ ਚਾਰ ਉਹਦੇ ਖੇਤ ਬਿਠਾਈ ਰੱਖਦਾ ਮੋਟਰ ਤੇ ਮੈਨੂੰ ਤਾਂ ਪਤਾ ਨਹੀਂ ਲੱਗਦਾ ਲੋਕ ਗੱਲਾਂ ਕਰਦੇ ਨੇ ਮੈਨੂੰ ਤਾਂ ਫੇਰ ਪਤਾ ਲੱਗਦਾ ਵੀ ਕੀ ਹੋ ਰਿਹਾ ਹੈ ਕੋਈ ਨਾ ਭੈਣੇ ਤੂੰ ਮਨ ਟਿਕਾਣੇ ਰੱਖ ਐਵੇਂ ਨਾ ਘਬਰਾ ਮੈਂ ਤੈਨੂੰ ਸਿਖਾ ਲਾ ਉਹਨੂੰ ਸਾਰਿਆਂ ਨੂੰ ਮੈਂ ਸੁਧਾਰੂ ਦੇਖਾਂ ਤੈਨੂੰ ਜੇ 5 ਦਿਨ ਬੋਲ ਜੇ ਚੱਲ ਅੰਦਰ ਚੱਲ ਤੇਰੀ ਭਰਜਾਈ ਲਓ ਚਾਹ ਪਾਣੀ ਪੀ ਜਾ ਕੇ ਕੋਈ ਨਾ ਮੈਂ ਤਾਂ ਹੁਣ ਜਾਂਦੀ ਨਹੀਂ ਹੈਗੀ ਕੋਈ ਨਾ ਉਰੀ ਰਹਿ ਭੈਣੇ 4 ਦਿਨ ਆਪੇ ਖਾ ਲੂਗਾ ਜਦੋਂ ਖਾਣੀਆਂ ਨੇ ਕੋਈ ਨਾ ਮੋਜਾ ਮਾਰ ਕੋਈ ਨਾ ਕਿੱਥੇ ਮੈਂ 2 ਰੋਟੀਆਂ ਖਾਊਂਗਾ ਤੂੰ ਖਾਈ ਚੱਲੀ ਉਹਨੂੰ ਕਿਹੜਾ ਸ਼ਰਮ ਹੈ ਚਾਕੇ ਚੋਂ ਨਹੀਂ ਕੁੜਮਣੀ ਤੇ ਜਾ ਵੜੂਗਾ ਉਹਨੇ ਕਿਹੜਾ ਘਰੇ ਖੜਨਾ ਹੈ ਆ ਤਾਂ ਮੈਂ ਕੀ ਫਿਕਰ ਵੜ ਕਰਦਾ ਉਹ ਮੁੰਡਿਆ ਮੈਂ ਤੈਨੂੰ ਦੱਸਾਂ ਉਹਰੇ ਕੰਮ ਧੰਦਾ ਸਾਮੀ ਉਹਦੇ ਸਾਲੀਆਂ ਲੱਤਾਂ ਮੈਂ ਤੋੜ ਕੇ ਆਉਂਗਾ ਇਹ ਤੂੰ ਗੱਲ ਸੋਚ ਲਈ ਸਮਝੀਗਾ ਮੈਂ ਜਾਊਂ ਬਾਪੂ ਹਾਂ ਤੀ ਇਹ ਦਿਨ ਕੁੜੀ ਨੂੰ ਯਾਰਾ ਬੱਦਗੜ ਬੋਲ ਦਿੰਦਾ ਉਹਦੀ ਮਜਾਲ ਕੀ ਆ ਉਹਦੀ ਹੈ ਦੇਖੀ ਉਹਦੇ ਨਾਲ ਕੀ ਬਣੂਗੀ ਹਾਂ